अस्सलाम वालेकुम खातिन और हज़रात, शुरू करते हैं आज का हस्ब हाल। मैं हूं आपका मेज़बान जुनैद सलीम। और नाज़रीन, आज हमारी महफिल में तशरीफ रखते हैं हमारे साथ हमारे चंद मुअज़्ज़ज़ अरब दोस्त। अस्सलाम वालेकुम। वालेकुम अस्सलाम। कैसे हैं जी? अल्हम्दुलिल्लाह, जिद्दन मुमताज मुमताज शाहिद आसिया मदर शाह फिल्म देखा हूँ पाकिस्तानी पुराना फिल्म हबीबी आलिया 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 मेरी चीज जीदा छला माही लालिया कर जाके शिकायत लावा। कुछ देर के लिए तो अरबी बने रहे अरबी उन जिमीदार अरबी उन अराई अरबी उन हाजा बटर भी उन हाजा जटर भी उन जटर भी उन हाजा काफी काटर भी उन अंसारी अंसारी और आप खुद क्या है? मेरा कार्ड नहीं बनया अली तुम। अच्छा, जब कार्ड बन जाएगा तुम मैं बिचे ही ना जमागा तुम। अच्छा, माफ कीजिएगा, आप सब लोग ये तोप और गतरा पहन के किसी हद तक अरबी लगते हैं, लेकिन ये फिर भी नहीं लगता। हाजा बट अरबी हूं तो भुख लगी होंगी तुम नहीं अरबी लगता तुम जो तो फुल रोटी खा लेंदा तुम रूप चढ़ जाता तुम और पूरी पूरी सब्जी खा जाता तुम वो तो मैं भी खा जाता हूं हाजा कुकड़ दी खांदा तुम हाजा ऊंट दी खांदा तुम और जे कोई नाल बह जाता तुम तो उन्होंने कस के लत मारदा तुम बट जेड़ी भी कौम दा हुंदा तुम बगैर रोटी तो कख नहीं हुंदा तुम। अच्छा ये फरमाइए, इस दफा बहुत अरसे बाद पाकिस्तान आए, खैरियत? आई वाह आई वाह, क्या खैरियत थी? असी अपने उत्थे भी सैरो सियाहत का बंदोबस्त कर लेंदा तू। ये तो अब अपना एक शहर बसा रहे हैं 500 अरब डॉलर की लागत से, जो कारोबारी शहर होगा, बहुत बड़ा शहर होगा, 26,000 मुरब्बा किलोमीटर पे। अब तो सिनेमा भी अपना बना दा तू, सिनेमे की इजाजत मिल गई तू, हूं उत्थे इंशाला मौला जट अरबी च डब करके चला तू। डबिंग नवा आया या हबीबी? अच्छा, आज फकत डबिंग कर सकता हूँ, एक्टिंग माफी उन एनक लुआओ पहंगा तुन। अच्छा, सऊदी अरब में जो इनके नए क्राउन प्रिंस हैं उन्होंने कुछ ऐसे इकदाम किए हैं जिसकी तरफ से इशारा मिलता है कि सऊदी अरब भी जो है मॉडर्नाइजेशन की तरफ जा रहा है। आई वाह आई वाह, हाजा तो पहले ही मॉडर्न। अच्छा, दुबई का अरबी उन? अच्छा अच्छा, ये दुबई से है। हाजा डेरा दुबई उन? डेरा दुबई उन, सिनेमे टिकटा ब्लैक करता तुम। अच्छा, और दावा करता तुम कि 5-6 साल बाद मैं दुबई का सदर बन जावा। मत ये क्या बात की, बस बेवकूफ हूं, ये समझता तुम कि जेड़ा भी सिनेमे दी टिकटा ब्लैक करता तुम वो कुछ देर बाद फिर मुल्क का सदर बन जाता तुम। मैं समझांदा तुम ते कदी कदी तुक्का लगता तुम हमार मजनून लैला मजनू में कम भी करता तुम। जिस तरह के आपके ख्यालात है ना, आप यहीं रह जाए, वैसे भी आप अरबी लगते ही नहीं। नहीं अरबी लगता तुम? नहीं, मेकअप मैन का कसूर हूं। बकवास करता तुम, मेकअप मैन सब तो बहुत टाइम ए लादा तुम। हाँ सही कह रहे हो जी, ये अरबी है ही नहीं, इसने तलौर खाने वास्ते अरबी बने हैं। तो खिला दे बेचारे को किसी ने। वो जी इनू कौन रुझावे, ये जो समझता ना उदो असं तलौर भुनने फिर। ये तो कल्ले ही 25-30 तलौर खा जाता तू, तलौरा नु पता लगता है कि आ गया तू तो दूजे जंगल च निकल जाते। ब्रदर तलौर लजीज उन शदीद उन, आपने तो कभी खाया ही नहीं। ये सारे दसदा तुम इन्हों की गल उत्ते तबार हूं, इनू गल्ला गल्ला च रजा देता तुम। प्रैक्टिकली इनू कौन रजादा तू? ये तो ऊंट की बोरी भी खा जाता तू। असल जी ये मोटे के जेन च तलौर बड़ा वड्डा हुंदा है। अंसारी साहब एक दिन कच्छा पा के नहांदे सी, इन्हें रौला पाता तलौर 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 तलौर। वो तो अल्लाह का शुक्र उन के बंदूक खाली तुन, वरना इन्हें तो फायर चला दिता सी। खाला में गोली नहीं भी सी तुन, मगर अंसारी बेहोश उन। अच्छा, सारी बातें छोड़े, दौरे का मकसद क्या है? या आखिर कुछ ते शॉपिंग करनी तुन, उते सियाहती बंदोबस्त करदा तुन। अच्छा, ओदे वास्ते इथो पींगा ते पंगूड़े खरीद दे। हाजा लकड़ दा ऊंट हुन घोड़ा तुन बांदर हुन, साथ इधर एक शादी भी अटेंड की थी तुन, ये मोटे दे ड्राइवर दी शादी तुन। अच्छा, पाकिस्तानी ड्राइवर? अरब वाले दा ड्राइवर। अच्छा, अच्छा। हाँ, उधर गए तुन, उन्होंने वलीमे की अद्धी रोटी खा गया तुम।
ਅੱਕੇ ਪੱਕੇ ਰਹਿ ਗਏ ਤੇ ਉਹਨਾਂ ਨੇ ਫਿਰ ਵੀ ਖਿਦਮਤ ਕੀਤੀ ਤੁਹਾਨੂੰ ਉਹਨਾਂ ਕਿਹਾ ਅਰਬੀ ਹੁਣ ਵੱਡੀਆਂ ਵੱਡੀਆਂ ਸਲਾਮੀਆਂ ਦੇਣਗੇ ਤੁਹਾਨੂੰ ਟਗਾ ਨਹੀਂ ਦਿੱਤਾ ਤੁਹਾਨੂੰ ਇਹਨੇ ਤਾਂ ਉਲਟਾ ਲਾੜੇ ਦੇ ਹਾਰ ਚੋਂ 100 ਦਾ ਨੋਟ ਲਾ ਲਿਆ ਤੁਹਾਨੂੰ ਔਰ ਫੜਿਆ ਵੀ ਆਪੇ ਗਿਆ ਤੁਹਾਨੂੰ 100 ਦਾ ਨੋਟ ਵੇਖ ਕੇ ਰੌਲਾ ਪਾ ਦਿੱਤਾ ਤੁਹਾਨੂੰ ਜਾਲੀ ਰਿਆਲ ਜਾਲੀ ਰਿਆਲ ਲਾੜੇ ਦੇ ਪਿਓ ਨੇ ਪੁਲਿਸ ਬੁਲਾ ਲਈ ਤੁਹਾਨੂੰ ਕੱਲੇ ਹੀ ਫੜਿਆ ਗਿਆ ਤੁਹਾਨੂੰ ਅਸੀਂ ਤੇ ਫਟਾਫਟ ਤੋਪ ਤੇ ਗਤਰਾ ਲਾ ਕੇ ਦੇਗਾਂ ਸਾਫ ਕਰਨ ਲੱਗ ਗਏ ਅਨਸਾਰੀ ਤੇ ਦੇਗਾਂ ਸਾਫ ਕਰਦਾ ਦੇਗ ਦੇ ਵਿੱਚ ਡਿੱਗ ਪਿਆ ਜਦੋਂ ਬਾਹਰ ਕੱਢਿਆ ਤੇ ਸਾਰਾ ਸ਼ੋਰੇ ਨਾਲ ਭਰ ਗਿਆ ਤੂੰ ਲੱਗਦਾ ਨਹੀਂ ਸੀ ਅਰਬੀ ਹੁਣ ਲੱਗਦਾ ਸੀ ਕੁੱਕੜ ਦੇ ਪੱਟ ਦੀ ਬੋਟੀ ਹੁਣ ਮੈਨੂੰ ਵੀ ਪੁਲਿਸ ਵਾਲਿਆਂ ਨੇ ਪੁੱਛਿਆ ਵੀ ਤੂੰ ਕੌਣ ਹੈ ਮੈਂ ਕਿਹਾ ਮੈਂ ਦੇਗਾਂ ਵਾਸਤੇ ਦੁਬਈਓਂ ਕੋਲੇ ਲੈ ਕੇ ਆਇਆ ਹਾਜ਼ਾ ਮੈਂ ਤੇ ਪੁੱਛਣ ਦਾ ਮੌਕਾ ਹੀ ਨਾ ਦਿੱਤਾ ਤੁਨ ਸ਼ੁਰਤ ਆਵਾ ਤੁਨ ਤੇ ਮੈਂ ਫੌਰਨ ਸ਼ੁਰੂ ਹੋਵਾ ਤੁਨ ਭਾਵ ਲੱਗੇ ਰਹਿਣ ਜੂਣ ਬੱਚਿਆਂ ਦੀਆਂ ਜੋੜੀਆਂ ਲਾੜਾ ਵੇਖ ਲਓ ਸ਼ਨੀਲ ਦੀ ਖਲ ਦਾ ਖੋਤਾ ਹੁੰਦਾ ਲਾੜੇ ਦਾ ਪਿਓ ਵੇਖ ਲਓ ਮਰੇ ਸੋਖਿਆ ਲਾੜੇ ਦਾ ਮਾਲਕ ਹੀ ਉਹਦਾ ਪਿਓ ਨਹੀਂ ਹੂੰ ਕੈਸਾ ਕੂੜ ਪਾਂਡੇ ਤੂੰ ਹਾਜ਼ਾ ਬੇਵਕੂਫ ਕੀ ਕਰਦਾ ਤੂੰ ਹੱਦ ਹੋ ਗਈ ਤੂੰ ਪੁਲਿਸ ਨੇ ਜਾਨ ਕਿਵੇਂ ਛੁੱਟੀ ਲਾੜੀ ਦੇ ਪਿਓ ਕੋਲੋਂ ਮਾਫ਼ੀ ਮੰਗੀ ਤੂੰ ਫਿਰ ਉਹਨੇ ਕਿਹਾ ਤੂੰ ਇਹਨੇ ਜਿੰਨੇ ਦਾ ਨੋਟ ਲਾਇਆ ਤੂੰ 100 ਰੁਪਏ ਦਾ ਇੱਥੇ ਡਾਂਸ ਕਰਕੇ ਵਿਖਾਓ ਅਰਬੀ ਡਾਂਸ ਉਹ ਕਿਵੇਂ ਕਰ ਗਿਆ ਇਹਨਾਂ ਤਿੰਨਾਂ ਨੇ ਕੀਤਾ ਤੂੰ ਅੱਛਾ ਹਾਂ ਖੱਲੀ ਵੱਲੀ ਕੀ ਹਾਜ਼ਾ ਤੇਰੀ ਲੱਕੜ ਵਾਲੀ ਲੱਤ ਮੇਰੀ ਲੱਤ ਤੇ ਆਈ ਤੂੰ ਨਹੀਂ ਆਉਂਦਾ ਡਾਂਸ ਤੇ ਨਹੀਂ ਹਿੱਸਾ ਲਈਦਾ ਹੁੰਦਾ ਵਿੱਚ ਯਾ ਸ਼ੇ ਮੁਝੇ ਕੋਈ ਆਪਣੀ ਇੱਕ ਹਰਕਤ ਬਤਾ ਦੇ ਜਿਸ ਸੇ ਆਪ ਵਾਕਈ ਅਰਬ ਲਗਤੇ ਹੋ ਕਿਆ ਹੋ ਗਿਆ ਯਾਰ ਅਰਬੀ ਹੁਣ ਕਸਮ ਚੁਕਾ ਲੈ ਅਰਬੀ ਹੁਣ ਹੁਣ ਤੈਨੂੰ ਸਾਡਾ ਵੱਡਾ ਭਰਾ 5 ਕਿਲੋ ਖਜੂਰਾਂ ਖਾ ਕੇ ਵਹਾਏਗਾ ਤੈਨੂੰ ਫਿਰ ਮੰਨੇਗਾ ਤੂੰ 5 ਕਿਲੋ ਖਜੂਰੇ ਆਈ ਵਾਹ ਉਹ ਵੀ ਇਸ ਲਈ ਕਿ ਖਜੂਰਾਂ ਕੀ ਗਿਟਕੇ ਇੱਕ ਸਾਈਡ ਤੇ ਰੱਖ ਲੈਂਦਾ ਤੂੰ ਅਗਰ ਮੂੰਹ ਚੋਂ ਬਾਹਰ ਸੁੱਟ ਦਿੰਦਾ ਤੂੰ ਤੇ 10 ਕਿਲੋ ਵੱਟ ਤੇ ਪਈਆਂ ਅਰਬੀ ਨੇ ਵੱਟ ਤੇ ਪਈਆਂ ਗਾਂ ਤੇ ਆ ਗਿਆ ਯਾਰ ਹੱਦ ਹੋ ਗਈ ਤੂੰ ਸਾਊਦੀ ਅਰਬ ਦੀਆਂ ਫਸਲਾਂ ਚ ਵੱਟ ਨਹੀਂ ਹੁੰਦਾ ਤੂੰ ਉੱਥੇ ਕੀ ਖੇਤਾਂ ਦੇ ਉੱਤੋਂ ਉੱਡ ਕੇ ਜਾਂਦਾ ਤੂੰ ਵੈਸੇ ਆਪਸ ਕੀ ਬਾਤ ਹੈ ਮੁਝੇ ਆਪ ਸਭ ਮੇ ਸੇ ਵੋ ਸਾਹਿਬ ਜੋ ਹੈ ਨਾ ਆਪਕੇ ਦੋਸਤ ਵੋ ਅਰਬੀ ਲਗਤੇ ਹੈ ਕਿਸੀ ਹੱਦ ਤੇਰੀ ਖੈਰ ਹੋ ਹੁਣ ਕਿੱਥੋਂ ਲੱਗਦੇ ਨੇ ਆਪਕਾ ਨਾਮ ਕਿਆ ਹੈ ਇਸ ਕਾ ਨਾਮ ਹੈ ਮੁਖਤਾਰ ਅਲਫਾਲ ਅਲਜਬਾਲੀ ਹਬੀਬੀ ਕੋਈ ਸੌਖਾ ਨਾਂ ਦੱਸੇ ਤੇ ਮੈਨੂੰ ਵੀ ਨਹੀਂ ਯਾਦ ਹੋਣਾ ਭਾਵੇਂ ਥੱਲੇ ਤੁਸੀਂ ਹੋਰ ਨਾਂ ਦੱਸਿਆ ਮੇਰਾ ਉੱਤੇ ਹੋਰ ਥੱਲੇ ਨਿਕਨੇਮ ਦੱਸਿਆ ਤੁਹਾਨੂੰ ਜਬਾਲੀ ਮੁਖਤਾਰ ਅਲਫਾਲ ਅਲਜਬਾਲੀ ਖੁਦਾ ਕਾ ਖੌਫ ਕਰੇ ਮੁਖਤਾਰ ਅਲਫਾਲ ਸਾਊਦੀ ਅਰਬ ਮੇ ਮੇਰੇ ਚੀਫ ਐਡੀਟਰ ਕਾ ਨਾਮ ਥਾ ਨਹੀਂ ਹਾਜ਼ਾ ਮੁਖਤਾਰ ਅਲਫਾਲ ਹਾਜ਼ਾ ਮੁਖਤਾਰ ਅਲਫਾਲ ਅਲਜਬਾਲੀ ਸਾਰੇ ਯਾਰ ਲਿਖਦੇ ਮੈਂ ਯਾਦ ਕਰ ਲਾਂਗਾ ਯਾਰ ਮੁਖਤਾਰ ਅਲਫਾਲ ਅਲਜਬਾਲੀ ਤੁਹਾਡਾ ਤੇ ਚੀਫ ਐਡੀਟਰ ਹੁਣ ਸਾਹਿਬ ਹੁਣ ਇਹ ਤੇ ਵਿਚਾਰਾ ਉੱਥੇ ਜਿਹੜੀਆਂ ਸਹਿਰਗਾਵਾਂ ਬੰਨੀਆਂ ਤੁਨ ਉੱਥੇ ਇਹਨੇ ਪੰਘੂੜੇ ਲਾਣੇ ਤੁਨ ਅੱਛਾ ਕਿ ਜੋ ਆਪ ਮੈਂ ਦੇਖ ਰਹਾ ਹੂੰ ਕਿ ਅਰਬ ਦੁਨੀਆ ਮੇ ਤੇਲ ਕੀ ਬਜਾਏ ਦੀਗਰ ਜ਼ਰਾਏ ਆਮਦਨ ਪਰ ਜੋ ਇਨਹਿਸਾਰ ਹੈ ਇਹ ਅਚਾਨਕ ਬੜ ਗਿਆ ਇੱਕ ਬੁਖਾਰ ਸਾ ਨਜ਼ਰ ਆਤਾ ਤੇਲ ਦੀ ਪ੍ਰਾਈਸ ਡਿੱਗ ਪਈ ਤੁਨ ਇੰਜ ਡਿੱਗੀ ਤੁਨ ਜਿਵੇਂ ਰੋਟੀ ਖਾ ਕੇ ਡਿੱਗ ਪੈਂਦਾ ਤੁਨ ਉੱਤੋਂ ਦੂਜੀ ਗੱਲ ਇਹ ਤੁਨ ਕਿ ਗੱਡੀ ਬਗੈਰ ਤੇਲ ਤੋਂ ਬਣ ਗਈ ਤੁਨ ਬੈਟਰੀ ਵਾਲੀ ਗੱਡੀ ਬਣ ਗਈ ਤੁਨ ਸਾਡਾ ਪੈਟਰੋਲ ਕਿੰਨੇ ਲੈਣਾ ਤੁਨ ਫਿਰ ਵਿਚਾਰਾ ਕਿੱਥੇ ਸਾਈਕਲ ਤੇ ਪੀਪਾ ਰੱਖ ਕੇ ਤੇਲ ਵੇਚੇਗਾ ਤੁਨ ਇਹ ਜਿਹੜੀ ਬੈਟਰੀ ਵਾਲੀ ਗੱਡੀ ਬਣੀ ਤੁਨ ਇਹ ਅਰਬਾਂ ਦੇ ਖਿਲਾਫ ਸਾਜ਼ਿਸ਼ ਹੋਈ ਤੁਨ ਹੁਣ ਸਾਡਾ ਤੇਲ ਅਗਰ ਗੱਡੀਆਂ ਵਾਲਿਆਂ ਨੇ ਨਹੀਂ ਖਰੀਦਣਾ ਤੁਨ ਤੇ ਅਸੀਂ ਫਿਰ ਸਿਰੇ ਚ ਪਾ ਕੇ ਤੇ ਨਹੀਂ ਝਸਣਾ ਤੁਨ ਸਾਡੇ ਤੇ ਤੇਲ ਤੇ ਖੂਹ ਸੁੱਕ ਜਾਣੇ ਤੁਨ ਅਸੀਂ ਫਿਰ ਉਸੇ ਖੂਹ ਦੇ ਵਿੱਚ ਮੋਟਰਸਾਈਕਲ ਚਲਾਉਣਾ ਖੁਸਰੇ ਇੱਥੋਂ ਲੈ ਜਾਣੇ ਤੁਨ ਖੁਸਰੇ ਵੀ ਆਪਣੇ ਲੈ ਆਮ ਕਿਉਂ ਦੇ ਸੁਣਿਆ ਪਾਕਿਸਤਾਨੀ ਖੁਸਰਾ ਪੱਕੀ ਲੱਕੜ ਦਾ ਹੁੰਦਾ ਤੁਨ ਟੁੱਟ ਭੱਜ ਘੱਟ ਹੁੰਦੀ ਤੁਨ ਅੰਸਾਰੀ ਸਾਹਿਬ ਆਪ ਕੇ ਵੀ ਤੇਲ ਕੇ ਕੂਏ ਨਹੀਂ ਜੀ ਅੰਸਾਰੀ ਸਾਹਿਬ ਦੀਆਂ ਸਹਿਰਾ ਚ ਆਪਣੀਆਂ 15-20 ਖੁੱਡਾਂ ਨੇ ਉਹ ਨਿਵਲਿਆਂ ਨੂੰ ਕਿਰਾਇਆ ਤੇ ਦਿੱਤੀਆਂ ਕਹਿੰਦਾ ਅੰਡਰਪਾਸ ਬਣਾਏ ਨੇ ਹੁਣ ਤੇ ਉਹਨਾਂ ਕੋਲ ਵੀ ਖਾਲੀ ਕਰਾਉਣਾ ਚਾਹੁੰਦੇ ਨੇ ਕਿਉਂ ਇਹਨਾਂ ਦੇ ਆਪਣੇ ਬੱਚੇ ਜਵਾਨ ਹੋ ਗਏ
ਸਹੀ ਕਹਿੰਦਾ ਤੂੰ ਸਾਰੀ ਦੇ ਬੱਚੇ ਵਿਚਾਰੇ ਦਰਖਤਾਂ ਤੇ ਖੱਜਲ ਹੁੰਦੇ ਤੂੰ ਪਰ ਖੁੱਡਾਂ ਚ ਨਿਆਉਲੇ ਰਹਿੰਦੇ ਤੂੰ ਜ਼ਿਆਦਤੀ ਤੂੰ ਅਨਸਾਰੀ ਸਾਹਿਬ ਤੇ ਦੁਬਈਓ ਭੱਜ ਚਲੇ ਸਨ ਕਿਉਂ ਬਸ ਇਹਨਾਂ ਕੋਲੋਂ ਇੱਕ ਬੰਦਾ ਮਰ ਗਿਆ ਉਏ ਉੱਥੇ ਇਹਨਾਂ ਦਾ ਸਿਰ ਕਲਮ ਦਾ ਆਰਡਰ ਹੋ ਗਿਆ ਅੱਛਾ ਹਾਂ ਫਿਰ ਇਹਨਾਂ ਰਹਿਮ ਦੀ ਅਪੀਲ ਕੀਤੀ ਅੱਛਾ ਉਹਨਾਂ ਨੇ ਫਿਰ ਸਿਰ ਕਲਮ ਨਹੀਂ ਕੀਤਾ ਮੂੰਹ ਕਲਮ ਕਰਤਾ ਬਾਕੀ ਬਾਤ ਤੋਂ ਠੀਕ ਹੈ ਅਨਸਾਰੀ ਸਾਹਿਬ ਨੇ ਬੰਦਾ ਕਿਵੇਂ ਮਾਰ ਦਿਆ ਅਨਸਾਰੀ ਸ਼ਰੀਫ ਆਦਮੀ ਤੁਨ ਇਹਦਾ ਕੋਈ ਕਸੂਰ ਨਹੀਂ ਤੁਨ ਇਹ ਬੈਠਾ ਹੋਇਆ ਸੀ ਤੁਨ ਅੱਛਾ ਕੋਲ ਪੈਡੀਸਟਲ ਫੈਨ ਲੱਗਾ ਹੋਇਆ ਸੀ ਅੱਛਾ ਕਿਸੇ ਬੱਚੇ ਨੇ ਪੈਡੀਸਟਲ ਫੈਨ ਦਾ ਮੂੰਹ ਇੱਕਦਮ ਅਨਸਾਰੀ ਵੱਲ ਮੋੜਿਆ ਤੁਨ ਅਨਸਾਰੀ ਉੱਡ ਕੇ ਇੱਕ ਬੰਦੇ ਦੇ ਢਿੱਡ ਚ ਵੱਜਿਆ ਤੁਨ ਉਹ ਮਰ ਗਿਆ ਅਨਸਾਰੀ ਨੇ ਫੜਿਆ ਨਹੀਂ ਸੀ ਜਾਣਾ ਤੁਨ ਇਹ ਵਿਚਾਰਾ ਉਹਦੇ ਢਿੱਡ ਚ ਖੂਬ ਗਿਆ ਤੁਨ ਪਿੱਛੋਂ ਲੱਤਾਂ ਪਿਆ ਹਿਲਾਉਂਦਾ ਸੀ ਤੁਨ ਪੁਲਿਸ ਆ ਗਈ ਤੂੰ ਉਹਨੇ ਲੱਤਾਂ ਤੋਂ ਫੜ ਕੇ ਖਿੱਚ ਲਿਆ ਹਵਾਈ ਰੋਂਦੀ ਤਾਂ ਤੁਸੀਂ ਸੁਣੀ ਹੋਣੀ ਨਾ ਇਹਦੇ ਕੋਲ ਹਵਾਈ ਕਤਲ ਹੋਇਆ ਨਹੀਂ ਭੁੱਲੇਦਾ ਹਾਂ ਦਾ ਬਰਾਦਰੂਨ ਪੀਪਣੀ ਇੱਥੇ ਰੱਖ ਕੇ ਰੇਤਾਂ ਚ ਰਿੱਛ ਨਚਾਉਂਦਾ ਤੂੰ ਅਸਲ ਮੇ ਯਾ ਜੁਨੈਦੁਨ ਅਰਬ ਦੁਨੀਆ ਮਾਡਰਨਿਜ਼ਮ ਮੇ ਕਦਮ ਰੱਖ ਰਹਾ ਹੈ ਤੁਨ ਤੁਨ ਤੇ ਲੱਗਣਾ ਹੀ ਹੈ ਤੁਨ ਉੱਥੇ ਤੂੰ ਕੋਲੋਂ ਵੀ ਲਾ ਸਕਨੇ ਤੂੰ ਮਾਸ਼ਾਅੱਲਾ ਪੜ੍ਹਿਆ ਲਿਖਿਆ ਬੰਦਾ ਤੂੰ ਆਂਦਾ ਜਬ ਆਪ ਆਏ ਨਾ ਤਾਂ ਤੁਨ ਕੀ ਬੋਰੀ ਫੈਂਕ ਦਿਆ ਕਰ ਮੈਂ ਖੁਦ ਹੀ ਤੁਨ ਥੋੜਾ ਥੋੜਾ ਫੈਂਕ ਦਿਆ ਕਰੂੰਗਾ ਅੱਜ ਹਰ ਬਾਤ ਮੇ ਅੱਲਾ ਤੇਰੀ ਖੈਰ ਕਰੇ ਤੁਮ ਉਹ ਮਾਡਰਨਿਜ਼ਮ ਮੇ ਕਦਮ ਰੱਖ ਰਹੇ ਹੈ ਤੁਨ ਉਸਕੀ ਰਿਹਰਸਲ ਕਰ ਰਹੇ ਹੈ ਤੁਮ ਮੈਂ ਮਾਫੀ ਚਾਹਤਾ ਹੂੰ ਵੋ ਕਿਆ ਕਹਿਤੇ ਹੈ ਪੰਜਾਬੀ ਮੇ ਆਪ ਲੋਗ ਚਵਲੇ ਮਾਰਤਾ ਤੁਮ ਤੇ ਭਾਈ ਜੀ ਚਵਲਾਂ ਦਾ ਦੂਸਰਾ ਨਾਂ ਹੀ ਮਾਡਰਨਿਜ਼ਮ ਹੁੰਦਾ ਤੁਮ ਨਾਜ਼ਿਮ ਯਾ ਮੇਰੇ ਨਾ ਇੱਕ ਛੋਟਾ ਜਿਹਾ ਵਕਫਾ ਤੁਮ ਹਮਾਰੇ ਸਾਥ ਰਹੀਏ